ਮੈਂ ਕਿਹਾ ਜੀ ਇਹ ਦੇਖੋ ਮੁੰਡਿਆਂ ਦੇ ਕੱਪੜੇ, ਇਹ ਮੁੰਡਿਆਂ ਦੇ ਕੱਪੜੇ ਤੇ ਇਹ ਸਾਡੀ ਬੱਕਰੀਆਂ ਲਈ ਸਮੇਰਾ ਤਾਹਿਰਵਾਨ। ਮੈਂ ਕਿਹਾ ਬਹੁਤ ਸ਼ੁਕਰੀਆ ਆਪका। ਤੇ ਇਹ ਕੰਨ ਦੀ ਛਾਦੀ ਵੀ ਹੈ, ਟੀਆਰ ਗਾਰਡਨ ਵੀ ਹੈ, ਇਹਦਾ ਘਰ ਨਿੱਕਾ ਵਾਸ਼ਰੂਮ, ਇਹ ਨਿੱਕੇ ਵਾਸ਼ਰੂਮ, ਇਹਦੇ ਪੌਦੇ ਹੈ। Life is there. You see, she's living in a simple way. She's just living in a simple way, of course. But I'm trying to help, inshallah. Quintal Iqbal, Ahmed Jalal Siddiqui साहब बहुत शुक्रिया आपका। ते मुंडे दी खैर वे, ए मुंडे दी खैर वे, ए मुंडे दी खैर वे, ए मुंडे दी खैर वे कि नहीं? थैंक यू।